सत्कारयोग सतसंग जी, वाहेगुरु जी का खालसा, वाहेगुरु जी की फतेह। एक कविता वक्त की आवाज उन्हां लोकां वास्ते है जेड़े हाले भी लम्मियां तान के सुते हुए ने कि इन्हां बिलां दा साडी जिंदगी नाल की रिश्ता है और साडे ते इन्हां दा की प्रभाव पवेगा। याद रखो, पंजाब की धरती ते वसण वालेओ, ये किसान मारू बिल कल्ले किसानी दा कतल नहीं करदे, पंजाब दी अजमत, पंजाब दी गैरत और पंजाब दी होंद दा भी कतल करदे ने। दानशमंद लोकां दा कथन है जिहड़ियां कौमां दी आर्थिकता कमजोर हो जाए उन्हां दा धर्म भी मिट्टी विच रुल जाया करदा है। इस करके मेरे वीरो, उठो, संघर्ष दा हिस्सा बनो, क्योंकि ए लड़ाई बहुत लम्मी है ते ए तुहानू सिर ते कफन बन के नंगे धड़ लानी पैणी है। किसे भी पार्टी ने जां होर किसे ने तुहाडा साथ नहीं देना, ए तुहाडी होण दी लड़ाई तुहानू खुद लानी पैणी है। याद रखो खालसा जी, जिहड़ियां कौमां समय दी नबी ते हथ रख के नहीं तुरदियां ਉਹ ਮਿੱਟੀ ਵਿੱਚ ਰੁਲ ਜਾਇਆ ਕਰਦੀਆਂ ਨੇ। ਜਦੋਂ ਹਲਾਂ ਦੀਆਂ ਜੰਗੀਆਂ ਨੂੰ ਪੈਣ ਵਾਲੇ ਹੱਥ ਤਲਵਾਰਾਂ ਦੇ ਕਬਜ਼ਿਆਂ ਤੇ ਜਾਂਦੇ ਨੇ, ਇਤਿਹਾਸ ਥਥਰਾ ਜਾਂਦਾ ਹੈ, ਤਕਦੀਰ ਬਦਲਦੀ ਹੈ ਔਰ ਤਖਤ ਡੋਲਦੇ ਨੇ। ਇਸ ਵਕਤ ਦਿੱਲੀ ਸਰਕਾਰ ਅੰਦਰੋਂ ਹਿੱਲੀ ਹੋਈ ਹੈ ਔਰ ਜਿਹੜੇ ਨਵੇਂ ਪ੍ਰੋਗਰਾਮ ਵੀਰਾਂ ਨੇ ਦਿੱਤੇ ਨੇ ਉਹਨਾਂ ਦੇ ਨਾਲ ਚੱਲ ਕੇ ਆਪਾਂ ਉਹਦੇ ਵਿੱਚ ਹਿੱਸੇਦਾਰ ਬਣੀਏ, ਨਹੀਂ ਤੇ ਇਤਿਹਾਸ ਸਾਨੂੰ ਮਾਫ਼ ਨਹੀਂ ਕਰੇਗਾ। ਆਓ ਇਸੇ ਸੰਦਰਭ ਵਿੱਚ ਕਵੀਸ਼ਰ ਭਾਗੋਵਾਲੀਆ ਦਾ ਜਥਾ ਆਪ ਜੀ ਨਾਲ ਇੱਕ ਕਵਿਤਾ ਸਾਂਝੀ ਕਰ ਰਿਹਾ ਹੈ, ਬੜੇ ਪ੍ਰੇਮ ਨਾਲ ਸਰਵਣ ਕਰੋ। ਹੱਕਾਂ ਖਾਤਰ ਰਣ ਭੂਮੀ ਵਿੱਚ ਡਟ ਜਾ ਮਰਦ ਕਿਸਾਨਾ। ਛੱਡ ਗਫਲਤ ਦੀਆਂ ਨੀਂਦਾਂ, ਹੁਣ ਤਾਂ ਵਕਤ ਮਾਰਦਾ ਵਾਜਾਂ, ਫੜ ਕੇ ਪਾਲੀ ਪਿੰਜਰੇ ਤੇਰੀ ਕੂੰਜ ਲਟੇਰਿਆ ਬਾਜਾਂ। ਉਹ ਸਿਰ ਦੀ ਪੱਗ ਬਚਾਵਣ ਦੇ ਲਈ ਮਿਥਲਾ ਇੱਕ ਨਿਸ਼ਾਨਾ, ਹੱਕਾਂ ਖਾਤਰ ਰਣ ਭੂਮੀ ਵਿੱਚ ਡਟ ਜਾ ਮਰਦ ਕਿਸਾਨਾ। ਛੱਡ ਗਫਲਤ ਦੀਆਂ ਨੀਂਦਾਂ, ਹੁਣ ਤਾਂ ਵਕਤ ਮਾਰਦਾ ਵਾਜਾਂ, ਛੱਡ ਗਫਲਤ ਦੀਆਂ ਨੀਂਦਾਂ, ਹੁਣ ਤਾਂ ਵਕਤ ਮਾਰਦਾ ਵਾਜਾਂ, ਫੜ ਕੇ ਪਾਲੀ ਪਿੰਜਰੇ ਤੇਰੀ ਕੂੰਜ ਲੁਟੇਰਿਆ ਬਾਜਾਂ। ਉਹ ਸਿਰ ਦੀ ਪੱਗ ਬਚਾਵਣ ਦੇ ਲਈ ਮਿਥਲਾ ਇੱਕ ਨਿਸ਼ਾਨਾ, ਹੱਕਾਂ ਖਾਤਰ ਰਣ ਭੂਮੀ ਵਿੱਚ ਡਟ ਜਾ ਮਰਦ ਕਿਸਾਨਾ। ਫਿਰ ਕੀ ਫਾਇਦਾ ਚੜ੍ਹਤ ਤੇਰੀ ਦਾ ਜੇ ਸਰਕਾਰ ਨਾ ਹਿੱਲੀ, ਐਸਾ ਰੋਬ ਵਿਖਾ ਦੇ ਮਰਦਾ ਥਰ ਥਰ ਕੰਬੇ ਦਿੱਲੀ। ਉਹ ਸਿਰਾ ਤੜਾ ਦੀ ਲਾ ਕੇ ਬਾਜੀ ਜਿੱਤ ਲੈ ਜੰਗ ਜਵਾਨਾ, ਸਿਰਾ ਤੜਾ ਦੀ ਲਾ ਕੇ ਬਾਜੀ ਜਿੱਤ ਲੈ ਜੰਗ ਜਵਾਨਾ, ਹੱਕਾਂ ਖਾਤਰ ਰਣ ਭੂਮੀ ਵਿੱਚ ਡਟ ਜਾ ਮਰਦ ਕਿਸਾਨਾ। ਲੈ ਬੈਠੇਗੀ ਸ਼ਾਨ ਤੇਰੀ ਨੂੰ ਇਹ ਹੋਣੀ ਜੋ ਵਰਤੀ, ਮਾਂ ਜਨਣੀ ਤੋਂ ਵੱਧ ਕੇ ਪਿਆਰੀ ਤੈਨੂੰ ਹੈ ਮਾਂ ਧਰਤੀ। ਉਹ ਤਵਾਰੀਖ ਚੋਂ ਪੜ ਕੇ ਵੇਖੀ ਪਿਓ ਦਾਦੇ ਦੀਆਂ ਸ਼ਾਨਾਂ, ਹੱਕਾਂ ਖਾਤਰ ਰਣ ਭੂਮੀ ਵਿੱਚ ਡਟ ਜਾ ਮਰਦ ਕਿਸਾਨਾ। ਬਿਲ ਬਹਾਨੇ ਧਰਤ ਤੇਰੀ ਤੇ ਕਬਜ਼ਾ ਕਰੂ ਅਬਾਨੀ, ਪੈਰਾਂ ਵਿੱਚ ਦਸਤਾਰ ਤੇਰੀ ਨੂਰ ਅਲੂ ਤਾੜ ਬਗਾਨੀ। ਉਹ ਕਹਿਣ ਸਿਆਣੇ ਜਾਣ ਦਾ ਖਤਰਾ ਨਾਗਾ ਨਾਲ ਜਰੰਨਾ, ਹੱਕਾਂ ਖਾਤਰ ਰਣ ਭੂਮੀ ਵਿੱਚ ਡਟ ਜਾ ਮਰਦ ਕਿਸਾਨਾ। ਆਰਡੀਨੈਂਸ ਦੀ ਨਵੀਂ ਗੁਲਾਮੀ ਜੇ ਤੇਰੇ ਗਲ ਪੈ ਗਈ, ਆਰਡੀਨੈਂਸ ਦੀ ਨਵੀਂ ਗੁਲਾਮੀ ਜੇ ਤੇਰੇ ਗਲ ਪੈ ਗਈ, ਜੂੰਦੇ ਜੀ ਫਿਰ ਹੋ ਕੇ ਮੁਰਦਾ ਸਮਝੀ ਜ਼ਿੰਦਗੀ ਰਹਿ ਗਈ। ਤਿਲ ਤਿਲ ਕਰਕੇ ਰੋਜ਼ ਮਰੇਗਾ ਬਣਜੂ ਮੌਤ ਬਹਾਨਾ, ਤਿਲ ਤਿਲ ਕਰਕੇ ਰੋਜ਼ ਮਰੇਗਾ ਬਣਜੂ ਮੌਤ ਬਹਾਨਾ, ਹੱਕਾਂ ਖਾਤਰ ਰਣ ਭੂਮੀ ਵਿੱਚ ਡਟ ਜਾ ਮਰਦ ਕਿਸਾਨਾ। ਬੱਚੀਆਂ ਹੱਥੋਂ ਖੁਸ਼ਜੂ ਦੇਸੀ ਕਿਉਂ ਦੀ ਚੂਰੀ, ਢਿੱਡ ਦੀ ਅੱਗ ਬਜਾਵਣ ਬਦਲੇ ਕਰਨੀ ਪਊ ਮਜ਼ਦੂਰੀ। ਹੋ ਜਾਂਦੀ ਇੱਜ਼ਤ ਬਚਾਵਣ ਬਦਲੇ ਬੰਨ ਅਣਖ ਦਾ ਗਾਨਾ, ਹੱਕਾਂ ਖਾਤਰ ਰਣ ਭੂਮੀ ਵਿੱਚ ਡਟ ਜਾ ਮਰਦ ਕਿਸਾਨਾ। ਟੱਪ ਕੇ ਹਾਕਮ ਟੋਲੀ ਆਣ ਵੜੀ ਜੇ ਵੇੜੇ, ਅੱਖਾਂ ਸਾਵੇਂ ਹੀ ਤੇਰੀ ਨੂੰ ਲੈ ਜਾਵਣਗੇ ਖੇੜੇ। ਟਿਚਰਾ ਕਰੂ ਜਮਾਨਾ, ਹੱਕਾਂ ਖਾਤਰ ਰਣ ਭੂਮੀ ਵਿੱਚ ਡਟ ਜਾ ਮਰਦ ਕਿਸਾਨਾ। ਦੱਸ ਗਾ ਤੈਨੂੰ ਪੁਰਖੇ ਤੇਰੇ ਅਗਨ ਸਮੁੰਦਰ ਤਰਨਾ, ਦੱਸ ਗਏ ਤੈਨੂੰ ਪੁਰਖੇ ਤੇਰੇ ਅਗਨ ਸਮੁੰਦਰ ਤਰਨਾ, ਨਾਲ ਸ਼ਾਨ ਦੇ ਜਿਉਣਾ ਜਗ ਤੇ ਨਾਲ ਅਣਖ ਦੇ ਮਰਨਾ। ਹੋ ਇਸ਼ਕ ਆਜ਼ਾਦੀ ਬਦਲੇ ਹੱਸ ਕੇ ਧਰ ਗਏ ਸਿਰ ਨਜਰਨਾ, ਹੱਕਾਂ ਖਾਤਰ ਰਣ ਭੂਮੀ ਵਿੱਚ ਡਟ ਜਾ ਮਰਦ ਕਿਸਾਨਾ। ਜੇ ਨਾ ਵਕਤ ਸੰਭਾਲਿਆ ਸਜਣਾ ਪਊ ਜਲਾਲਤ ਪੱਲੇ, ਝੂਠਾ ਫੜ ਕੇ
ਮੰਗਣ ਨਾਲੋਂ ਕਰ ਦੁਸ਼ਮਣ ਤੇ ਹੱਲੇ ਹੋ ਜਬਨ ਹਨੇਰੀ ਮੂਰੇ ਖੜ ਜਾ ਡਾਕੇ ਇੱਕ ਬਲਵਾਨਾ ਹੱਕਾ ਖਾਤਰ ਰਣ ਭੂਮੀ ਵਿੱਚ ਡਟ ਜਾ ਮਰਦ ਕਿਸਾਨਾ ਲਾਲ ਮਨੂ ਖਬਰਾਂ ਤੂੰ ਹੈ ਟੇਡ ਦੇਸ਼ ਦਾ ਪਰਦਾ ਰੱਬ ਜਾਣੇ ਕਿਉਂ ਹਾਕਮ ਟੋਲਾ ਦਗਾ ਤੇਰੇ ਨਾਲ ਕਰਦਾ ਭਾਗੋ ਵਾਲੀਆ ਚੜਤ ਤੇਰੀ ਦਾ ਲਿਖ ਦੂ ਵੀਰ ਤਰਨਾ ਭਾਗੋ ਵਾਲੀਆ ਚੜਤ ਤੇਰੀ ਦਾ ਲਿਖ ਦੂ ਵੀਰ ਤਰਨਾ ਹੱਕਾ ਖਾਤਰ ਰਣ ਭੂਮੀ ਵਿੱਚ ਡਟ ਜਾ।